ਬਿਸਮਿਲ੍ਲਾ ਰਹਿਮਾਨ ਰਹੀਮ, ਅਸਲਾਮ ਅਲੈਕੁਮ। ਕੀ ਹਾਲ ਹੈ ਜੀ? ਠੀਕ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਅਤੇ ਜਿਹੜੇ ਬਿਮਾਰ ਨੇ ਦੁਆ ਕਰਦੇ ਹਾਂ ਅੱਲਾਹ ਤਾਲਾ ਉਹਨਾਂ ਨੂੰ ਸ਼ਿਫਾ ਦੇਵੇ। ਮਗਰਬ ਦਾ ਟਾਈਮ ਹੋਣ ਵਾਲਾ, ਯਾਨੀ ਕਿ ਇਫਤਾਰੀ ਦਾ, ਅਤੇ ਮੈਂ ਚੱਲਿਆ ਇਫਤਾਰੀ ਕਰਨ, ਕਿਉਂਕਿ ਇਫਤਾਰੀ ਕਰਦਾ ਹੁੰਦਾ ਮੈਂ ਮਸਜਿਦ ਦੇ ਵਿੱਚ, ਅਤੇ ਚੱਲਦੇ ਹਾਂ ਕਿਉਂਕਿ ਟਾਈਮ ਥੋੜ੍ਹਾ ਰਹਿ ਗਿਆ ਅਤੇ ਫਿਰ ਜਗ੍ਹਾ ਨਹੀਂ ਮਿਲਣੀ। ਇਫਤਾਰੀ ਕਰਦੇ ਅਤੇ ਫਿਰ ਬਾਅਦ ਦੀਆਂ ਗੱਲਾਂ ਬਾਅਦੇ ਕਰਾਂਗੇ। ਹਾਂਜੀ, ਕਚਰਾ ਸੁੱਟ ਦਈਏ ਜੀ ਅਤੇ ਫਿਰ। ਹਾਂਜੀ, ਇਫਤਾਰੀ ਤੋਂ ਬਾਅਦ ਕਮਰੇ 'ਤੇ ਗਏ, ਰੈਸਟ ਕੀਤੀ, ਹੁਣ ਕਚਰਾ ਬਾਹਰ ਸੁੱਟਿਆ, 2 ਦਿਨਾਂ ਦਾ ਜਮ੍ਹਾਂ ਹੋਇਆ ਪਿਆ ਸੀ। ਅਤੇ ਹੁਣ ਮੈਂ ਆ ਗਿਆ ਜੀ ਗੱਡੀ ਕੋਲ, ਕਿਉਂਕਿ ਜਾਣਾ ਜੀ ਹਰਮ ਪਾਕ, ਨਾਇਕ ਨੇ ਅਤੇ ਉਹਦੀ ਬੀਵੀ ਨੇ, ਅਤੇ ਮੈਂ ਗੱਡੀ ਕੋਲ ਆ ਗਿਆ ਅਤੇ ਹਜੇ ਪਏ ਨੇ 10 ਮਿੰਟ। ਗੱਡੀ ਨੂੰ ਸਟਾਰਟ ਵਗੈਰਾ ਕਰਦੇ ਹਾਂ ਕਿਉਂਕਿ ਸਾਰਾ ਦਿਨ ਅੱਜ ਕਿਤੇ ਵੀ ਨਹੀਂ ਗਏ, ਗਰਮ ਵਗੈਰਾ ਕਰਦੇ ਹਾਂ ਅਤੇ ਅੰਦਰੋਂ ਉਹਨੂੰ ਕਰਦੇ ਹਾਂ ਠੰਡਾ, ਫਿਰ ਚੱਲਦੇ ਹਾਂ ਸਫ਼ਰ 'ਤੇ। ਚੱਲ ਮੈਂ ਸ਼ਹਿਜ਼ਾਦੀ ਨੂੰ ਸਟਾਰਟ ਕਰੀਏ। ਸ਼ਹਿਜ਼ਾਦੀ ਓ ਸ਼ਹਿਜ਼ਾਦੀ ਬੜਾ ਚੱਲ ਗਈ ਹੈ ਯਾਰ, 50,564 ਕਿਲੋਮੀਟਰ ਚੱਲ ਗਈ ਗੱਡੀ। ਸ਼ੀਸ਼ੇ ਖੋਲ ਦੀਏ। ਆਹ ਦੇਖੋ ਜੀ, ਸ਼ਾਰਾ ਬੰਦ ਅਤੇ ਰਸ਼ ਲੱਗਿਆ ਖੜ੍ਹਾ ਪਿੱਛੇ, ਉਹ ਕਾਫੀ ਦੂਰ, ਲੈਟਿੰਗ ਜ਼ਿਆਦਾ, ਅਤੇ ਉਹ ਚੱਲ ਗਿਆ ਜੀ ਇਸ਼ਾਰਾ ਅਤੇ ਮੈਂ ਚੱਲਾਂ ਜੀ। ਹਾਂਜੀ ਜੀ, ਉਹਨਾਂ ਨੂੰ ਛੱਡ ਕੇ ਆਇਆ ਅਤੇ ਪਾਣੀ ਵਗੈਰਾ ਪੀਤਾ, ਅਤੇ ਹੁਣ ਨਾ ਚਲੂਣੇ ਲੜ ਰਹੇ ਹੈ ਕਿ ਮੈਂ ਕਿਉਂ ਬੈਠਾ, ਕਿਉਂਕਿ ਨੀਂਦ ਆਉਣੀ ਕੋਈ ਨਹੀਂ ਹੁਣ। ਅਤੇ ਉਹਨਾਂ ਨੇ ਆਉਣਾ ਤਕਰੀਬਨ ਕੋਈ 3-4 ਵਜੇ, 3 ਵਜੇ ਤਕਰੀਬਨ ਆਉਣਗੇ, ਅਤੇ ਨੀਂਦ ਆਉਣੀ ਕੋਈ ਨਹੀਂ। ਅਤੇ ਮੈਂ ਕਹਿੰਦਾ ਜੀ ਬਾਹਰ ਥੋੜ੍ਹੀ ਜਿਹੀ ਚਹਿਲਕਦਮੀ ਕਰਾਂ, ਅਤੇ ਇੱਥੇ ਮਾਰਕੀਟ ਨਾਲ ਪਾਂਡਾ ਤਕਰੀਬਨ ਹੋਣਾ ਜੀ 1 ਕਿਲੋਮੀਟਰ ਤੋਂ ਘੱਟ ਹੈ ਥੋੜ੍ਹਾ ਜਿਹਾ, ਅਤੇ ਮੈਂ ਕਹਿੰਦਾ ਪੈਦਲ ਹੀ ਜਾਵਾਂ, ਇੱਥੇ ਚਹਿਲਕਦਮੀ ਹੋ ਜਾਏਗੀ ਨਾਲੇ ਥੋੜ੍ਹਾ ਟਾਈਮ ਪਾਸ ਹੋ ਜਾਏਗਾ। ਚਲੋ ਫਿਰ ਚੱਲਦੇ। ਭਾਈ ਸਾਹਿਬ, ਮਾਰਕੀਟ 'ਚ ਆ ਗਿਆ ਅਤੇ ਸਾਡੇ ਮਤਲਬ ਦੀ ਇੱਥੇ ਕੋਈ ਚੀਜ਼ ਕੋਈ ਨਹੀਂ, ਕਿਉਂਕਿ ਅਸੀਂ ਲੱਭਦੇ ਹਾਂ ਇੱਥੇ ਆਫਰ। ਅਗਰ ਆਫਰ ਲੱਗੀ ਹੋਵੇ ਸਾਡੇ ਮਤਲਬ ਦੀ ਚੀਜ਼ ਹੈ, ਅਗਰ ਆਫਰ ਕੋਈ ਨਹੀਂ ਤਾਂ ਸਾਡੇ ਮਤਲਬ ਦੀ ਇੱਥੇ ਕੋਈ ਚੀਜ਼ ਵੀ ਨਹੀਂ ਹੈਗੀ, ਸਾਰੀਆਂ ਸਾਡੇ ਵਾਸਤੇ ਖਰਾਬ ਨੇ। ਸਹੀ ਹੈ, ਆਫਰ ਲੱਗੀ ਹੋਵੇਗੀ ਤਾਂ ਫਿਰ ਸਹੀ ਹੈ, ਨਹੀਂ ਤਾਂ ਖਰਾਬ ਨੇ। ਭਾਈ ਜਾਨ, ਮਾਰਕੀਟ 'ਚੋਂ ਨਿਕਲ ਆਏ, ਕਿਉਂਕਿ ਮੈਂ ਕਿਹਾ ਜੀ ਟਾਈਮ ਨਾਲ ਚਲੇ ਜਾਈਏ ਇੱਜ਼ਤ ਨਾਲ, ਕਿਉਂਕਿ ਹੋ ਸਕਦਾ ਕਿ ਫਿਰ ਕੁੱਟਣ ਨਾ। ਅਤੇ ਮੈਂ ਬਾਹਰ ਆ ਗਿਆ ਅਤੇ ਬਾਹਰ ਬੈਠਾ ਆ ਕੇ ਜਿੱਥੇ ਬਾਥਰੂਮ ਸੀ ਨਾ ਉੱਥੇ ਹਵਾ ਲੈ ਰਿਹਾ। ਵੈਸੇ ਕਹਿੰਦੇ ਜੀ ਹਵਾ ਲੱਗ ਗਈ, ਉਹ ਹਵਾ ਨਹੀਂ, ਵੈਸੇ ਹਵਾ ਲੈ ਰਿਹਾ ਅਤੇ ਫਿਰ ਵਾਪਸ ਚਲਾਂਗੇ। ਅਤੇ ਆਪਸ਼ਨ ਹੈ, ਅਗਰ ਥੱਕ ਜਾਵੇ ਬੰਦਾ ਬੱਸ 'ਤੇ ਜਾ ਸਕਦਾ, ਲੇਕਿਨ ਅਸੀਂ ਪੈਦਲ ਹੀ ਜਾਵਾਂਗੇ। ਹਾਂਜੀ ਜੀ, ਰਾਤੀ ਕੋਈ ਹੋਏ ਸੀ 3:40-50 'ਤੇ ਫਰੀ, ਕਿਉਂਕਿ ਉੱਧਰੋਂ ਉਹਨਾਂ ਨੂੰ ਲੈ ਕੇ ਆਏ ਸੀ, ਛੱਡ ਕੇ ਆਏ ਸੀ, ਫਿਰ ਲੈ ਕੇ ਆਇਆ। ਉਸ ਤੋਂ ਬਾਅਦ ਸੈਰੀ ਕੀਤੀ ਅਤੇ ਫਿਰ ਸੌ ਗਏ, ਅਤੇ ਹੁਣ ਉੱਠੇ ਹਾਂ, ਕੋਈ 1:30 ਦਾ ਟਾਈਮ ਹੋਣ ਵਾਲਾ, ਅਤੇ ਫਰੈਸ਼ ਹੁੰਦੇ ਹਾਂ, ਅਤੇ ਉਸ ਤੋਂ ਬਾਅਦ ਬਸ ਫਿਰ ਸ਼ਾਮੀ ਕੰਮ ਸ਼ੁਰੂ ਹੋ ਜਾਏਗਾ। ਉਮੀਦ ਕਰਦਾ ਅੱਜ ਦੀ ਵੀਡੀਓ ਅੱਛੀ ਲੱਗੀ ਹੋਵੇਗੀ, ਅਗਰ ਅੱਛੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਤੁਹਾਡਾ ਹੱਕ ਬਣਦਾ ਹੈ ਨਾ। ਉਮੀਦ ਕਰਦਾ ਅੱਛੀ ਲੱਗੀ ਹੋਵੇਗੀ, ਅਤੇ ਮੈਨੂੰ ਦਿਓ ਇਜਾਜ਼ਤ ਅਗਲੀ ਵੀਡੀਓ ਤੱਕ। ਅੱਲਾ ਹਾਫਿਜ਼।